अस्सलाम वालेकुम नाज़रीन, अज तुहानूं दिखाना चाह रहे हैं असी अपना गैस, गोबर गैस, जिंदे तो पाकिस्तान दे विच तकरीबन काफ़ी जगह पर लगे हुए ने। गोबर गैस घरां दे विच बहुत ज़्यादा अच्छी सहूलियात है इंदी ना, खास करके चक्कां दे विच जिहड़े डेरे बनाए जाते ना उत्थे बड़ा मज़ा करते हैं। गोबर गैस का यह फायदा है कि घरां दे विच सूई गैस वगैरह कुछ भी लाने की जरूरत नहीं है, ये तुसीं अपना बगैर किसी यानी कि लैंडमेंट तो एक्सट्रा तरीके ना चला सकते हो तुसी। और ये तुहानू दिखावांगे किदां चलदा है, किदां बनदा है, इहदे बनाण दे तरीकाकार की है, और इहदे च गोबर पाउंदे ने, गोबर पाउण दे तरीकाकार की आ। उस तो बाद ये तुहानू दिखाने आ कि जिहड़े बंदिआं ने बनवाया होया है उहनां नाल देखदे आ जी कि वह तुहानू किदां मकसद उहनां ने बनाया, किन्नी की रकम लगी है, कि उहदा कंडीशन आ बनाउण दी, किदां उहदे च अपना वह सैटअप करदे ने, वह सारा तुहानू इनशाला समझाने आ, और तुहानू अगे उहनां दा सारा सैटअप भी दिखावांगे। आइए भाई जान सर। अस्सलामु अलैकुम वरहमतुल्लाह वबरकातुहू। क्या हाल चाल है जी? अल्लाह पाक दा शुक्र है जी, अल्हम्दुलिल्लाह रब्बिल आलमीन। अल्लाह पाक दा बड़ा शुक्र है, वो जात पाक दा बड़ा करम है। सर तुसी गोबर गैस बनाई हुई है जड़ी, हाँ जी, ये तुहाडा तकरीबन की मार्जिन आया ते की खर्चा वगैरह आया? ये असां जी तकरीबन खुद बनाया जी। अच्छा जी, सारा जी असीं सारे भरावां जिहड़ा ना विच ही साडे वालद विच ही असीं सारे भरा असीं खुद ही बनाया, इहनूं तैयार कीता। अच्छा जी, मजदूरी तो अलावा जिहड़ा है जी हैगी आ मार्जन जिहड़ा लगा वह 2 लाख रुपया, जे असीं मजदूरी पाईए तो तकरीबन 2.5 लाख रुपया। अच्छा जी, हाँ जी। तो सर गोबर ये किन्ना क पाई जाता तकरीबन? डेली एक हाथ वाली रेहड़ी तुम पाओगे ना? नहीं, स्टार्टिंग किन्ना पाया? स्टार्टिंग 7 ट्रालियां का पाया गोबर। अच्छा, 7 ट्रालियां पाया गोबर, 7 ट्रालियां असी जिहड़ियां गोबर दी पाइया। गोबर दे विच पाउण वास्ते सब तो जरूरी चीज़ यह आ भी उहदे विच रेता नहीं आनी चाहिए। अच्छा, मिट्टी नहीं आनी चाहिए जी, नहीं तो यह जिहड़ा हैगा थोड़े ही अरसे च बंद हो जाए। सब तो बड़ी गल इहदी इही आ कि तुसीं इहदे साफ सुथरा गोबर पाओ, कोई कक्कां चला जाए उहदी कोई हर्ज नहीं, तूड़ी चला जाए कोई हर्ज नहीं, पट्ठे चले जाण कोई हर्ज नहीं, मिट्टी नहीं आनी चाहिए। ऐटोमैटिक समझ लो कि जो बाफर माल ये आया हुआ ये समझो DAP का काम करेगा। अच्छा, खेतों के शराब करा फसल के नाल शराब करते रहेंगे, जिन्ना जो तैयार होंगे रहेगा उन्होंने शराब करते रहेंगे। ट्रालियों तो बाद कभी दूसरे दिन एक हाथ वाली ट्राली, कभी तीसरे दिन, कभी दूसरे दिन बाजार, बस डेली की एक ट्राली पै जाए ना तो सारा दिन चूल्हा जिम्मे मर्जी चलाई जाओ, ये नहीं मुकदा। और तुम्हारे अंदर जो गैस सिलेंडर अपना लगे हुए चूल्हे वगैरह चूल्हे कितने के यूज हो रहे हैं? वो 3-4 चूल्हे आ, सारा दिन आया गया भी अपना भी सारा, हांडी रोटी रोटी भी सारा कुछ जो तैयार कर रहे हैं। कोई नहीं, मैनू कोई नहीं फर्क पैंदा, सर्दियों नू जाके कोई घटे तो सानू नहीं पता, मेरे हिसाब से मैं बहुत बड़ा प्लांट बनाया। ये 22 मोहित का प्लांट है, 22 मोहित का प्लांट जिहड़ा ये तुहाडे को सर्दियों च नहीं मुकदा। असीं हुण आपस विच 4 फैमिलियां, 5वां साडा वालदैन, यानी कि असीं 5 फैमिलियां का जिहड़ा सिस्टम जिहड़ा इहदे ते चल रहा, चूल्हा जिहड़ा इहदे ते चलदा, कोई नहीं टेंशन सानू किसी तरह की। अज मेरा घर 1.5 महीना हो गया, तो जे असी गैस लिया के बालीए शहरों तो मेरा ख्याल है कोई 4.5 सिलेंडर साढ़े यूज हो 1 महीने के। पांच फैमिलियां चल रही हैं, तो 1 फैमिली 2 सिलेंडर यूज हो, 1 महीने असी कट्ठे सारे रहने, असी 4 भरा करो शुक्र है। बालन तो जान छुट्टी, बालन लियाउण तो जान छुट्टी, ਬਾਲਣ ਕੇ ਚੁੱਲ੍ਹੇ ਜਲਾਉਣ ਤੋਂ ਜਾਣ ਛੁੱਟੀ। ਹੱਦ ਤੱਕ ਤੁਹਾਨੂੰ ਇੱਥੇ ਤੇ ਬਾਲਣ ਦੀ ਵੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਡੇਰੇਦਾਰੀ ਆ, ਬਾਲਣ ਤੁਸੀਂ ਖੇਤਾਂ ਦਾ ਬਾਗ ਵਗੈਰਾ ਜੋ ਵੀ ਆ ਯੂਜ਼ ਕਰ ਲੈਂਦੇ ਹੋ? ਯੂਜ਼ ਕਰਦੇ ਆ, ਲੇਕਿਨ ਸਾਡਾ ਬਾਲਣ ਫੈਮਲੀਆਂ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਕੂੜਾ ਫਿਰ ਵੀ ਨਹੀਂ ਆਉਂਦਾ। ਅੱਛਾ ਜੀ, ਬਹੁਤ ਅੱਗੇ ਕੁਝ ਦਰਖਤ ਵੀ ਜ਼ਿਆਦਾ ਸੀ, ਹੁਣ 15-16 ਕਿੱਲੇ ਜਿਹੜੇ ਹੈਗੇ ਆ ਉਹ ਬਾਗ ਲੱਗ
ਚੁੱਕਿਆ, ਦਰਖਤ ਘੱਟ ਗਏ ਨੇ। ਅੱਗੇ ਦਰਖਤ ਲੋਕ ਛਾਂ ਕੇ ਲਿਜਾਂਦੇ ਸੀ, ਹੁਣ ਸਾਡਾ ਆਪਣਾ ਨਹੀਂ ਪੂਰਾ ਹੁੰਦਾ। ਜਦੋਂ ਆਪਣਾ ਨਾ ਪੂਰਾ ਹੋਵੇ ਤਾਂ ਉਦੋਂ ਤੋਂ ਤੰਗ ਆਣ ਕੇ ਜਿਹੜਾ ਇਹ ਬਣਾਇਆ, ਇਹ ਬਾਇਓਗੈਸ ਇਹਨੂੰ ਕਹਿੰਦੇ ਨੇ। ਗੋਬਰ ਪਲਾਂਟ ਸਾਡੀ ਪੰਜਾਬੀ ਜ਼ਬਾਨ ਆ ਵੀ ਗੋਬਰ ਪਲਾਂਟ, ਇਹ ਅਸਲ ਹੈਗਾ ਬਾਇਓਗੈਸ। ਬਾਇਓ ਪਲਾਂਟ ਇਹਨੂੰ ਕਹਿ ਲਓ, ਬਾਇਓਗੈਸ ਕਹਿ ਲਓ, ਇਹਦਾ ਅਸਲ ਨਾਂ ਜਿਹੜਾ ਹੈਗਾ ਉਹ ਇਹ। ਬਾਕੀ ਅਸੀਂ ਆਪਣੇ ਪੰਜਾਬੀ ਜ਼ਬਾਨ 'ਚ ਕੋਈ ਗੋਬਰ ਪਲਾਂਟ ਕਹਿ ਲੈਂਦਾ, ਕੋਈ ਗੈਸ ਪਲਾਂਟ ਕਹਿ ਲੈਂਦਾ, ਉਹ ਜਿੱਦਾਂ ਕਿਸੇ ਦੇ ਮੂੰਹ 'ਤੇ ਆਵੇ ਬਸ ਠੀਕ ਹੈ। ਸਰ ਤੁਸੀਂ ਕਿੱਥੇ ਉਹ ਜਿਹੜਾ ਸਾਹਮਣੇ ਨਜ਼ਰ ਆ ਰਿਹਾ? ਹਾਂਜੀ, ਉਹ ਹੌਦੀ ਪਰਲੇ ਪਾਸੇ ਬਣੀ ਹੋਈ ਹੈ ਜੀ, ਉਹ ਸਾਹਮਣੇ ਉਹ ਹੌਦੀ ਹੈਗੀ ਆ ਗੋਬਰ ਪਾਉਣ ਵਾਸਤੇ। ਇਹ ਜੀ ਹੌਦੀ ਜਿਹੜੀ ਹੈਗੀ ਆ ਸਾਹਮਣੇ ਨਜ਼ਰ ਆ ਰਹੀ, ਇਹ ਪ੍ਰੈਸ਼ਰ ਹੌਦੀ ਆ, ਜਿਹਨੂੰ ਕਹਿ ਲਓ ਕਿ ਆਟੋਮੈਟਿਕ ਵਾਲ ਕਹਿ ਲਓ। ਅਸੀਂ ਇਹਦਾ ਆਟੋਮੈਟਿਕ ਵਾਲ ਪਾਣੀ ਤੋਂ ਕੰਮ ਲਿਆ, ਇਹ ਆਟੋ ਕੰਮ ਕਰੇਗਾ। ਜਿਲੇ ਗੈਸ ਬਣੇਗੀ ਤਾਂ ਪਾਣੀ ਉੱਤੇ ਆ ਜਾਏਗਾ, ਜਦੋਂ ਗੈਸ ਘੱਟ ਜਾਏਗੀ ਹੌਦੀ ਤੋਂ ਪਾਣੀ ਥੱਲੇ, ਯਾਨੀ ਕਿ ਆਟੋਮੈਟਿਕ ਦਾ ਕੰਮ ਜਿਹੜਾ ਹੈਗਾ ਨਾ ਪਾਣੀ ਦੇਗਾ, ਠੀਕ ਹੈ। ਅਤੇ ਇਹ ਅਸੀਂ ਵਾਫਰ ਮਿਕਦਾਰ 'ਚ ਜਿਹੜੀ ਆ ਹੌਦੀ ਬਣਾਈ ਆ ਕਿ ਇਹਦਾ ਮਾਲ ਜ਼ਾਇਆ ਨਾ ਹੋਵੇ, ਇਹਦੇ ਵਿੱਚ ਸਟਾਕ ਹੋਏਗਾ। ਇਹ ਡੀ ਏ ਪੀ ਦਾ ਕੰਮ ਕਰੇਗਾ, ਖਾਲੇ ਦੇ ਨਾਲ ਪਾਣੀ ਦੇ ਨਾਲ ਜਾ ਕੇ ਸਰਾਬ ਕਰਾਂਗੇ, ਰੱਖ ਦੇਣ। ਯਾਨੀ ਕਿ ਤੁਸੀਂ ਪੀਟਰ ਦਾ ਪਾਣੀ ਵੀ ਇਹਦੇ 'ਚ ਸ਼ੇਅਰ ਕਰਕੇ? ਹਾਂ, ਨਾਲ ਨਾਲੀ ਬਣੀ ਹੋਈ ਆ, ਇੱਥੋਂ ਨਾਲਾ ਨੱਕੇ ਬਣੇ ਹੋਏ ਨੇ ਨਾਲ, ਇਹਦਾ ਥੋੜ੍ਹਾ ਥੋੜ੍ਹਾ ਛੱਡਾਂਗੇ, ਨਾਲ ਨਾਲ ਡੀ ਏ ਪੀ ਦਾ ਕੰਮ ਕਰੇਗਾ। ਇਹ ਰਕਬੇ ਨੂੰ ਫਸਲ ਬੀਜੀ ਹੋਏ ਨੂੰ ਜਿਹੜਾ ਨਾ ਫਾਇਦਾ ਦੇਗਾ, ਇਹ ਤੁਹਾਡੀ ਸੋਚ ਤੋਂ ਬਾਲਾ ਤਰ ਫਾਇਦਾ ਦੇਗਾ। ਠੀਕ ਹੈ, ਇਨਸ਼ਾਅੱਲਾ ਤੁਹਾਨੂੰ ਨੈਕਸਟ ਉਹ ਚੈੱਕ ਕਰਦੇ ਹਾਂ, ਉੱਥੇ ਦਾ ਮਾਹੌਲ ਆ ਜਾਓ। ਨਾਜ਼ਰੀਨ ਦੇਖੋ, ਇਹ ਗੋਬਰ ਇਹ ਜਗ੍ਹਾ 'ਤੇ ਪਾਇਆ ਜਾਂਦਾ ਹੈ, ਯਾਨੀ ਕਿ ਉਹ ਜਦੋਂ ਆਪਣੀ ਇੱਕ ਟਰੈਲੀ ਹੱਥ ਵਾਲੀ ਰੇਹੜੀ ਲੈ ਕੇ ਆਉਂਦੇ ਆ, ਉਹ ਇੱਥੇ ਗੋਬਰ ਨੂੰ ਆਪਣਾ ਵਿੱਚ ਡਾਲ ਦਿੰਦੇ ਆ। ਗੋਬਰ ਅੱਗੇ ਫਿਰ ਉਹ ਖੂਹ ਥੱਲੇ ਖੂਹ ਬਣਿਆ ਹੋਇਆ ਨਾ ਬਹੁਤ ਬੜਾ, ਉਹ ਖੂਹ ਦੇ ਵਿੱਚ ਜਾਂਦਾ ਹੈ, ਉਹ ਖੂਹ ਫਿਰ ਅੱਗੇ ਆਪਣੀ ਯਾਨੀ ਕਿ ਆਪਣਾ ਸਿਸਟਮ ਆਪਣਾ ਕੰਮ ਜਾਰੀ ਕਰ ਦਿੰਦਾ ਹੈ, ਉਹ ਆਪਣਾ ਯਾਨੀ ਕਿ ਗੈਸ ਬਣਾਉਣਾ ਸ਼ੁਰੂ ਕਰ ਦਿੰਦਾ। ਅਤੇ ਸਰ ਇਹ ਤੁਸੀਂ ਖੂਹ ਬਣਾਇਆ ਜਿਹੜਾ, ਇਹਦੇ 'ਚ ਤਾਂ ਪੈਪ ਇੱਕ ਛੋਟਾ ਜਿਹਾ ਲੱਗਾ ਹੋਇਆ, ਉਹਦੇ ਥਾਣੀ ਗੋਬਰ ਕਿੱਦਾਂ ਜਾਂਦਾ? ਇਹਦੇ ਵਿੱਚ ਗੋਬਰ ਪਾ ਕੇ ਅਤੇ ਇਹਦੇ ਵਿੱਚ ਤਿੰਨ ਹਿੱਸੇ ਪਾਣੀ ਪੈਣਾ, ਇੱਕ ਹਿੱਸਾ ਗੋਬਰ ਪਾ ਕੇ ਅਤੇ ਤਿੰਨ ਹਿੱਸੇ ਪਾਣੀ ਪਾ ਕੇ ਇਹਨੂੰ ਮਿਕਸ ਕਰਨਾ। ਅੱਛਾ, ਇਹਨੂੰ ਰਲਾ ਕੇ ਤਾਂ ਫਿਰ ਇਹਦੇ ਵਿੱਚ ਛੱਡਣਾ, ਥੱਲੇ ਖੂਹ ਚਲਾ ਜਾਂਦਾ। ਅੱਛਾ, ਯਾਨੀ ਕਿ ਪਾਣੀ ਅਤੇ ਗੋਬਰ ਦੋਨੋਂ ਮਿਕਸ ਕਰਨਾ? ਮਿਕਸ ਕਰਨਾ, ਤਿੰਨ ਹਿੱਸੇ ਪਾਣੀ, ਇੱਕ ਹਿੱਸਾ ਗੋਬਰ, ਯਾਨੀ ਕਿ ਜੇ ਏਕੜ ਦੀ ਇੱਕ ਰੇਹੜੀ ਹੈਗੀ ਗੋਬਰ ਦੀ ਅਤੇ ਤਿੰਨ ਤੋਂ ਚਾਰ ਰੇਹੜੀਆਂ ਪਾਣੀ ਦੀਆਂ ਇਸਤੇਮਾਲ ਹੋਣਗੀਆਂ, ਉਹਨੂੰ ਮਿਕਸ ਕੀਤਾ ਜਾਏਗਾ। ਉਹਨੂੰ ਮਿਕਸ ਕਰਕੇ ਤਾਂ ਫਿਰ ਇਹਨੂੰ ਜਿਹੜਾ ਹੈਗਾ ਇੱਥੋਂ ਇਹਦੇ ਅੰਦਰ ਦਾਖਲ ਹੋ ਜਾਏਗਾ। ਇਹ ਇਹਦੀ ਸੈਂਟਰ ਵਾਲੀ ਜਗ੍ਹਾ ਆ। ਅੱਛਾ, ਇਸ ਪਲਾਂਟ ਦੀ ਜਿਹੜੀ ਆ ਇਹ ਸੈਂਟਰ ਵਾਲੀ ਜਗ੍ਹਾ ਆ, ਇਹ 22 ਮੁਹੀਤ ਦਾ ਤਕਰੀਬਨ ਜਿਹੜਾ ਹੈਗਾ ਆ ਗੁਲਾਈ ਦੇ ਵਿੱਚ ਆ, ਯਾਨੀ ਕਿ 22 ਮੁਹੀਤ ਗੁਲਾਈ ਦੇ ਵਿੱਚ, ਥੱਲੇ ਨੂੰ ਇਹ 11 ਫੁੱਟ ਆ, 11 ਫੁੱਟ ਇਹ ਜਿਹੜਾ ਹੈਗਾ ਥੱਲੇ ਗਹਿਰਾਈ ਦੇ ਵਿੱਚ ਇਹ ਗੈਸ, ਇਹਦਾ ਫਿਲਟਰ ਲਾਇਆ ਅਸੀਂ ਇਹਦੇ ਵਿੱਚ, ਇੱਥੋਂ ਪਾਇਪ ਲਾ ਕੇ ਇਹ ਫਿਲਟਰ ਲਾ ਕੇ ਇਹ ਇੱਥੋਂ ਸਪਲਾਈ, ਜੇ ਕਿਤੇ ਕੋਈ ਕਮੋ ਪੇਸ਼ ਹੋ ਜਾਵੇ ਤਾਂ ਇੱਥੋਂ ਬੰਦ ਕਰਕੇ ਤੁਸੀਂ ਇਹਨੂੰ ਆਪਣਾ ਇੱਥੋਂ ਬੰਦ ਕਰਕੇ ਇਹਨੂੰ ਇਹ ਫਿਲਟਰ ਖੋਲ੍ਹ ਕੇ ਤੁਸੀਂ ਦੇਖ ਸਕਦੇ ਹੋ। ਕਿਸੇ ਤੁਹਾਡੀ ਗਲਤੀ ਦੇ ਨਾਲ ਇਹਦੇ ਵਿੱਚ ਯਾਨੀ ਕਿ ਗੋਬਰ ਚੜ ਜਾਏ ਤਾਂ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ, ਉਹ ਫਿਰ ਅੱਗੇ ਨਹੀਂ ਜਾਏਗਾ। ਅਤੇ ਉਸ ਤੋਂ ਬਾਅਦ ਇਸ ਗੈਸ ਦਾ ਤੁਹਾਨੂੰ ਕੋਈ ਨੁਕਸਾਨ ਵਗੈਰਾ ਕੁਛ ਤਾਂ ਨਹੀਂ ਆ? ਕੋਈ ਨਹੀਂ, ਇਹ ਹਵਾ ਆ, ਇੱਕ ਇਹ ਹਵਾ ਦੀ ਮਨਦ ਆ, ਇਹ ਲੀਕਵਿਡ ਗੈਸ ਨਹੀਂ ਹੈਗੀ ਕਿ ਜਿਹਦਾ ਨੁਕਸਾਨ ਆ, ਇਹ ਹੈਗੀ ਆ ਹਵਾਈ ਗੈਸ, ਯਾਨੀ ਕਿ ਹਵਾ ਵਾਲੀ ਗੈਸ ਆ, ਇਹਨੂੰ ਇਹਦਾ ਕੋਈ ਨੁਕਸਾਨ ਕੋਈ ਨਹੀਂ ਹੈਗਾ। ਇਹ ਉਹ ਨੁਕਸਾਨ ਨਹੀਂ ਹੈਗਾ, ਲੇਕਿਨ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਹਾਂਜੀ, ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਹੈ ਇਹ ਵੀ ਗੈਸ, ਲੇਕਿਨ ਇਹ ਲੀਕਵਿਡ ਨਹੀਂ ਹੈਗੀ, ਹੈ ਗੈਸ ਹੀ ਹੈ। ਯਾਨੀ ਕਿ ਗੈਸ 2-3 ਕਿਸਮ ਦੀ ਹੈ, ਜਿਸ ਤਰ੍ਹਾਂ ਤੁਸੀਂ ਬਾਜ਼ਾਰ 'ਚੋਂ ਆ ਐਲ ਪੀ ਗੈਸ ਆ, ਇਹ ਦੂਸਰੀ ਗੈਸ ਆ, ਤੀਸਰੀ ਗੈਸ ਆ, ਇਹ ਵੀ ਇੱਕ ਉਸ ਗੈਸ ਦੀ ਸਮਝ ਲਓ ਭੈਣ ਹੀ ਲਾ ਲਓ, ਇਹ ਉਹਨਾਂ ਗੈਸਾਂ 'ਚੋਂ ਹੀ ਗੈਸ ਆ, ਲੇਕਿਨ ਇਹ ਹਵਾ ਆ। ਹਾਂ, ਨਹੀਂ ਉਹ ਖਤਰਾ, ਹਾਂ ਇਤਿਹਾਤ ਲਾਜ਼ਮੀ ਹੈ, ਇਤਿਹਾਤ ਲਾਜ਼ਮੀ ਹੈ। ਜ਼ਿਆਦਾ ਦੇਰ ਖੋਲ੍ਹ ਕੇ ਛੱਡੀ ਰਹੇਗੀ ਤਾਂ ਫਿਰ ਉਹ ਭੜਕਦੀ ਉਸੇ ਤਰ੍ਹਾਂ ਹੀ ਹੈ, ਜਿਵੇਂ ਦੂਸਰੀ ਗੈਸ ਭੜਕਦੀ ਹੈ ਨਾ, ਇਹ ਉਵੇਂ ਭੜਕਦੀ ਹੈ, ਲੇਕਿਨ ਇਹ ਹੈ ਕਿ ਕਮਰੇ ਦੇ ਵਿੱਚ ਨਹੀਂ ਭੜਕਦੀ,
ਵੀ ਯਾਨੀ ਕਿ ਬਹੁਤ ਜ਼ਿਆਦਾ ਜਦੋਂ ਇਹਨੂੰ ਛੱਡ ਹੀ ਰੱਖਾਂਗੇ ਤਾਂ ਫਿਰ ਸਾਰਾ ਨੁਕਸਾਨ ਤਾਂ ਹੈ ਟੈਂਕੀ ਤੋਂ ਕੰਮ ਲਿਆ ਯਾਨੀ ਕਿ ਪਾਣੀ ਦੇ ਨਾਲ ਆਟੋਮੈਟਿਕ ਕੰਮ ਲਿਆ ਇਹ ਜਦੋਂ ਤਾਂ ਆ ਜਾਏਗਾ ਨਾ ਤੇ ਸਮਝ ਲਓ ਇਧਰ ਗੈਸ ਫੁੱਲ ਹੋ ਗਈ ਉਹ ਨਿਸ਼ਾਨ ਲੱਗਾ ਉੱਥੇ ਤੱਕ ਜਿਸ ਲਿਆਏਗਾ ਨਾ ਤੇ ਸਮਝ ਲਓ ਇੱਧਰ ਗੈਸ ਫੁੱਲ ਆ ਹੁਣ ਅੱਧ ਤੋਂ ਜ਼ਿਆਦਾ ਹੈ ਗੈਸ ਅਤੇ ਲੇਕਿਨ ਇਹ ਸਾਡੇ ਸਾਰਾ ਦਿਨ ਇਸਤੇਮਾਲ ਕਰਨ ਦੇ ਨਾਲ ਇਹ ਤਕਰੀਬਨ ਇੰਚੀ ਡੇਢ ਇੰਚੀ ਲੂਜ਼ ਹੁੰਦਾ ਸਿਰਫ ਬਾਕੀ ਉੱਪਰ ਆ ਜਾਏਗਾ ਉੱਪਰ ਆ ਜਾਏਗਾ ਫਿਰ ਵੀ ਗੈਸ ਜ਼ਿਆਦਾ ਬਣਾਵੇ ਤੇ ਇੱਥੋਂ ਖਾਰਜ ਕਰਦਾ ਰਹਿੰਦਾ ਆਟੋਮੈਟਿਕ ਪਾਣੀ ਦੇ ਵਿੱਚੋਂ ਨਾ ਫਿਰ ਉਹ ਖਾਰਜ ਆਉਂਦੀ ਜਾਂਦੀ ਇਹਦਾ ਨੁਕਸਾਨ ਕੋਈ ਨਹੀਂ ਵੀ ਕਿਸੇ ਕਿਸਮ ਦਾ ਨੁਕਸਾਨ ਹੋਏਗਾ ਬਾਫਰ ਹੋ ਜਾਏਗੀ ਇਹ ਫਟ ਜਾਏਗਾ ਇਹ ਧਮਾਕਾ ਕਰ ਦੇਗਾ ਨਹੀਂ ਇਹ ਤੋਂ ਪਾਣੀ ਚੋਂ ਗੈਸ ਖਾਰਜ ਹੁੰਦੀ ਹੈ ਕਿੰਨੀ ਗਹਿਰਾਈ 'ਚ ਇਹ 5 ਫੁੱਟ ਗਹਿਰਾਈ 'ਚ ਤਕਰੀਬਨ ਇਹ 10x ਇਹਨੂੰ ਹੈਗੀ ਆ ਨਹੀਂ 20 ਨਹੀਂ ਹੈਗਾ 10 ਫੁੱਟ ਆ ਇਧਰ ਨੂੰ ਤੇ ਇਧਰ ਨੂੰ ਹੈਗਾ 17 ਫੁੱਟ ਹਾਂ 14 ਫੁੱਟ ਆਪਣੀ ਮਰਜ਼ੀ ਤੁਸੀਂ ਇਹਨੂੰ ਪਾਣੀ ਦਿਓਗੇ ਨਾ ਤੇ ਬਾਫਰ ਮਿਕਦਾਰ ਚ ਉਹ ਜਗ੍ਹਾ ਇਹਦੀ ਰੱਖੀ ਹੋਈ ਆ ਉਹ ਸਤਾ ਹਮਵਾਰ ਕੀਤੀ ਹੈ ਯਾਨੀ ਕਿ ਇਹਦੀ ਟਾਪ ਤੋਂ 1 ਫੁੱਟ ਜਿਹੜਾ ਹੈਗਾ ਉਹ ਨੀਵਾਂ ਜਿਹੜਾ ਉਹ ਜਗ੍ਹਾ ਉਹਦੀ ਹੈਗੀ ਬੇਕਾਰ ਮਾਲ ਜਿਹੜਾ ਜਾਂਦਾ ਕਿ ਉਹਦੇ ਤੋਂ ਬਾਫਰ ਜਿਹੜਾ ਹੈ ਨਾ ਉਹ ਪਾਣੀ ਜਿੰਨਾ ਦੂਰ ਕਰੋਗੇ ਉਹ ਫਿਰ ਇਹਦੇ ਵਿੱਚ ਆਉਂਦਾ ਜਾਏਗਾ ਇਹ ਤੁਹਾਡੇ ਸਮਝ ਲਓ ਕਿ DAP ਜਮ੍ਹਾਂ ਹੁੰਦੀ ਹੈ ਗਲਤ ਦੱਸ ਹੋ ਗਿਆ ਅੱਗ ਵਾਸਤੇ ਚੁੱਲ੍ਹੇ ਵਾਸਤੇ ਫਿਲਹਾਲ ਤਾਂ ਇਸਤੇਮਾਲ ਕਰਦੇ ਹਾਂ ਲੇਕਿਨ ਇਹਦੇ ਨਾਲ ਫੀਡਰ ਵੀ ਚੱਲ ਜਾਂਦਾ ਫੀਡਰ ਵੀ ਚੱਲ ਜਾਂਦਾ 1 ਲੀਟਰ ਜਿਹੜਾ ਹੈਗਾ ਡੀਜ਼ਲ ਬਚ ਜਾਏਗਾ ਜਦੋਂ ਤੁਸੀਂ ਗੈਸ ਨਾਲ ਇਸਤੇਮਾਲ ਕਰੋਗੇ ਤੇ 1 ਲੀਟਰ ਡੀਜ਼ਲ ਜਿਹੜਾ ਹੈ ਨਾ ਪਰ ਘੰਟਾ ਉਹ ਤੁਹਾਨੂੰ ਫ੍ਰੀ ਚੱਲੇਗਾ ਯਾਨੀ ਕਿ ਉਹਦਾ 1 ਲੀਟਰ ਘੱਟ ਲੱਗੇਗਾ ਤੇ ਤੁਸੀਂ ਇਹ ਆਪਣਾ ਜਿਹੜੀ ਮੋਟਰ ਵਗੈਰਾ ਕਈਆਂ ਨੇ ਗੈਸ 'ਤੇ ਜਿੱਦਾਂ ਕਿ ਤੁਸੀਂ ਸਿਲੰਡਰ ਲਾਇਆ ਹੋਇਆ ਮੋਟਰ 'ਤੇ ਉਸ ਤੋਂ ਬਾਅਦ ਉਹ ਗੈਸ 'ਤੇ ਮੋਟਰ ਯੂਜ਼ ਹੋ ਰਹੀ ਹੈ ਜਾਂ ਨਹੀਂ ਉਹ ਨਹੀਂ ਹੈਗਾ ਉਹ ਸਿਰਫ ਆਟੋਮੈਟਿਕ ਮੈਂ ਟੈਂਕੀ ਬਣਾ ਕੇ ਲਾਈ ਹੋਈ ਹੈ ਦੂਜੀਆਂ ਟੈਂਕੀਆਂ ਗਲ ਜਾਂਦੀਆਂ ਅਤੇ ਉੱਥੇ ਹੁਣ ਲਾਵਾਂਗੇ ਹਮਾਮ ਬਣਾ ਕੇ ਲਾਵਾਂਗੇ ਪਾਣੀ ਵਾਲਾ ਜਿਹੜਾ ਹੈਗਾ ਗੈਸ ਤੇ ਉਹ ਬੜਾ ਬਿਹਤਰੀਨ ਕੰਮ ਆ ਇਹ ਠੀਕ ਹੈਗਾ ਅਤੇ ਮੈਂ ਤਾਂ ਕਹਾਂਗਾ ਕਿ ਦੋਸਤ ਬਾਬੇ ਜਿਹੜਾ ਕੋਈ ਰੱਖੇ ਦੇ ਵਿੱਚ ਰਹਿੰਦਾ ਉਹਦੇ ਵਾਸਤੇ ਇੰਤਹਾਈ ਫਾਇਦਾ ਕਿ ਜਿੰਨਾ ਤੁਸੀਂ ਸੋਚ ਲਓ ਨਾ ਇਹਦਾ ਫਾਇਦਾ ਉਨਾ ਹੀ ਡਬਲ ਫਾਇਦਾ ਕਿਉਂਕਿ ਜ਼ਾਇਆ ਇਹਦੇ ਵਿੱਚ ਕੋਈ ਚੀਜ਼ ਵੀ ਨਹੀਂ ਹੈਗੀ ਅਤੇ ਇੱਕ ਤਾਂ ਗੋਬਰ ਚੱਕ ਕੇ ਪਾਉਣਾ ਜਿਹੜਾ ਹੈਗਾ ਉਹ ਤਕਰੀਬਨ ਤੁਹਾਨੂੰ 20% ਜਿਹੜਾ ਕੰਮ ਦੇਗਾ ਰੱਖਦੇ ਦੇ ਵਿੱਚ ਇਹਦੇ ਨਾਲ ਤੁਹਾਨੂੰ 80% ਕੰਮ ਦੇਗਾ ਪਾਣੀ 'ਚ ਜਿਹੜਾ ਰਾਫ ਹੋਏਗਾ ਉਹ ਤਕਰੀਬਨ 80% ਕਦਰ ਦੇਗਾ ਉਦੋਂ ਤੁਸੀਂ ਪਾਓਗੇ ਅਤੇ ਉਹ 20% ਕੰਮ ਕਰੇਗਾ ਅਤੇ ਜੇ ਰਕਬਾ ਗਿੱਲਾ ਕਰਕੇ ਪਾਓਗੇ ਅਤੇ ਉਹ ਤਕਰੀਬਨ 30-35% ਕੰਮ ਕਰਦਾ ਇਹਨੂੰ ਡਰਾਪ ਕਰੋਗੇ ਪਾਣੀ ਜਾਂ ਇਹ 80% ਕੰਮ ਕਰਦਾ ਬਸ ਇਹਨਾਂ ਦੇ ਫਰਕ
दोस्तों तुसी जिद्दां कि देखिया है गोबर गैस दे बड़े फायदे ने, अंकल ने तुहानूं काफ़ी चीज़ां अच्छियां समझाइयां कि गोबर गैस यूज़ करन दे बड़े फायदे ने। इहदे च तुहाडा गोबर भी ज़ाया नहीं हुंदा, उस तो बाद एक बारी थोड़ा खर्चा है, खर्चा करके उस तो बाद किसान भरावां वास्ते बड़ी आसानी हो जाती। जिहड़े ज़्यादातर डेरेदारी ते रहिंदे ने ना, ਇਹ ਤੁਹਾਡਾ ਖਾਦ ਦੀ ਜਗ੍ਹਾ 'ਤੇ ਵੀ ਯੂਜ਼ ਹੋ ਸਕਦਾ ਹੈ ਜੋ ਆਪਣਾ ਗੋਬਰ ਜ਼ਾਇਆ ਹੋਇਆ। ਉਸ ਤੋਂ ਬਾਅਦ ਇਸ ਨੂੰ ਤੁਸੀਂ ਯਾਨੀ ਕਿ ਕਾਫੀ ਆਈਟਮਾਂ 'ਚ ਯੂਜ਼ ਕਰ ਸਕਦੇ। ਗੈਸ ਤੁਹਾਡੇ ਘਰ ਦੀ ਬਿਲਕੁਲ ਫਰੀ ਹੋ ਜਾਂਦੀ ਆ। ਉਸ ਤੋਂ ਬਾਅਦ ਇਸ ਗੈਸ 'ਤੇ ਤੁਹਾਡਾ ਟੂਲ ਵੀ ਚੱਲ ਸਕਦਾ ਹੈ, ਮੋਟਰ ਵਗੈਰਾ ਵੀ ਕੁਛ ਵੀ ਚੱਲ ਸਕਦਾ, ਯਾਨੀ ਕਿ ਗੈਸ ਤੁਹਾਡੇ ਘਰ ਦੀ ਹਰ ਜ਼ਰੂਰਤ ਪੂਰੀ ਕਰ ਸਕਦਾ, ਯਾਨੀ ਕਿ ਬਿਲਕੁਲ ਜਨਰੇਟਰ ਚੱਲ ਸਕਦਾ ਹੈ। ਉਸ ਤੋਂ ਬਾਅਦ ਗੋਬਰ ਤੁਸੀਂ ਪਾਉਂਦੇ ਹੋ, ਥੋੜ੍ਹੀ ਮਿਹਨਤ ਆ, ਥੋੜ੍ਹੀ ਮਿਹਨਤ ਤੋਂ ਬਾਅਦ ਤੁਹਾਡਾ ਗੋਬਰ ਜ਼ਾਇਆ ਵੀ ਨਹੀਂ ਜਾਏਗਾ। ਉਹ ਤੁਸੀਂ ਪਾਣੀ ਦੀ ਜਗ੍ਹਾ ਮਿਕਸ ਕਰਕੇ ਆਪਣੇ ਖੇਤਾਂ ਨੂੰ ਦੇ ਸਕਦੇ ਹੋ। ਖੇਤਾਂ 'ਚ ਦੇਣ ਤੋਂ ਬਾਅਦ ਉਹ ਤੁਹਾਡੀ ਜਿਹੜੀ ਫਸਲ ਹੋਏਗੀ ਉਹ ਜ਼ਿਆਦਾ ਅੱਗੇ ਨਾਲੋਂ ਜ਼ਿਆਦਾ ਅੱਛੀ ਹੋਏਗੀ। ਔਰ ਬਹੁਤ ਅੱਛਾ ਰਿਹਾ ਅੰਕਲ ਨਾਲ ਗੁਫ਼ਤਗੂ ਕੀਤੀ, ਬੜਾ ਮਜ਼ਾ ਆਇਆ। ਔਰ ਇਨਸ਼ਾਅੱਲਾ ਨੈਕਸਟ ਟਾਈਮ ਸਾਡੇ ਨਾਲ ਰਹਿਣਾ, ਤੁਹਾਨੂੰ ਅਗਲੀ ਚੀਜ਼ਾਂ ਵੀ ਕੁਛ ਐਸੀ ਦਿਖਾਵਾਂਗੇ। ਓਕੇ, ਅੱਲਾ ਹਾਫਿਜ਼।